तो लोकेशन पर पहुँच गए डबल डेकर ब्रिज, तो गाड़ी पार्क करती है, गाइड कर लिया। 3 से 4 घंटे लगनगे कवर करते हुए, नीचे भी नीचे जाके मतलब ऊपर आ जाएंगे। तो इधर बच्चे खेलते पे, तो देखो इन्होंने पर्ची कट्टी सी गड्डी की, 70 साल हो गई उम्र, क्योंकि पहाड़ा च हैगी इन्नी उम्र, शहर ऐसा कितने। वेलकम टू तरन्ना इलेक्का टूरिज्म। तो रास्ता स्टार्ट हो गया, जा रहे हूँ डबल डेकर ब्रिज देखन। तो होमस्टे भी बने हुए, इसका नाल एक छोटा घर बनया है किधर, ग्रीनलैंड होमस्टे है। तो दिखाने तो वधिया जी लोकेशन अगे, तो तुसी पौड़ियाँ देखो, तो टोटल जड़िया पौड़ियाँ है 3500 है, 3500 पौड़ियाँ नीचे उतर के फिर आप पहुँचना डबल डेकर ब्रिज से। देखो इतने भी लोग रह ही रहे हैं, देखो दिस इज अ स्ट्रगल एंड इंजॉयमेंट, किन्ने शांति दे एरिया च रह रहे हैं। हट बनी हुई है पुराने स्टाइल च, होमस्टे है मीपा होमस्टे, किन्ने ही घैंट लोकेशन पर बनाया है देखो। चलो चलते हैं, ट्रैक के रस्ते च रेस्ट करने बेंच भी बने हुए हैं, तो रिफ्रेशमेंट वास्ते जूस वगैरह पानी वगैरह भी अवेलेबल ही हैगा। तो यह देखो शॉप दिखाना तुम्हें, एक मिनट रुको, गोलगप्पे भी मिल जाने इतने, तुम आलू मूरी पानी पूरी ते मैगी, हाँ पे जी सारा सैटअप इन्हों का। तो हम तुम दिखाने एक वधिया चीज, स्ट्रगल कह लो की कह सकते, स्ट्रगल ही कह सकते हैं। या देखो किन्ना वेट चक के पर्सन आ रहा, वो देखो अभी तो लोकेशन तो व्यू तो आ जाने कि हाँ भाई कि इंजॉयमेंट कह लो या स्ट्रेस दूर करने लिए, पर इन्हों चीज़ ही स्ट्रेस है। जाते हुए तो मे भी जल्दी पहुँच जाएंगे इसलिए, क्योंकि नीचे उतरना, लेकिन जो वापसी आवेंगे ना पौड़ियाँ चढ़ते उदो मेन पता लगेगा ट्रैक का किन्ने ही डाउन ते है। तो नाल व्यू देखो वापसी, तो लगता सानू भी असोटियाँ जी लैनी पैनी। पौड़ी का स्टैप भी ना छोटे है, तो ध्यान ना लिया पैदा, बॉडी वार्म हो गई पूरी। जिन्हां दे तो पैर छोटे है उन्होंने तो ईजी है, साढ़े वर्ग के पैर का नंबर ही 11 है, औखा तो होना ही है थोड़ा बहुत, बिचो स्टैप बहुत छोटे छोटे है तोड़ियां दे। डस्टबिन है एक, हाँ देखो सीमेंट का बनाया है, दिखाना तुम आ बनया है डाउन, तो असि उपर आए थे वो देखो, चलिए होर नीचे डाउन, डाउन टू अर्थ ही जाना आप, टूरिस्ट होर भी है इतने देखो। वापसी का साडा भी यही हाल होना, शाम मुके होने की चीज आ गई हाँ कुछ है का। पता नहीं क्या, एक काफी रास्ता जा रहा है कैंपिंग नू, हाँ पहुंच गए 2000 पौड़ी उतर गए। तो लोंगेस्ट सिंगल डेकर ब्रिज है 3 मिनट का रास्ता इधरों, हाँ देखो तो असं जाना डबल डेकर ब्रिज इस साइड, तो 2000 पौड़ियाँ कवर कर लिया, तो चलते हैं नीचे और डाउन, 1500 पौड़ियाँ रह गई डबल ब्रिज में। शर्ट्स उतर गया, गर्मी आ गई बहुत शरीर च, फ्रेश लोकल लेमन जूस टी एंड मैगी मिलती है इतों,
ਉਹ ਜੀ ਗਾਣੇ ਲੱਗੇ ਸੁਣਦੇ ਆਂ ਤੇ ਚੱਲਦੇ ਆਂ ਹਾਏ ਹਾਏ ਬਹੁਤ ਹੀ ਕਿਊਟ ਬੱਚਾ ਹਾਏ ਕਰ ਦੋ ਦੁਬਾਰਾ ਹਾਏ ਬਾਏ ਚਲ ਇਹਨੂੰ ਦੇਖ ਕੇ ਨਾ ਸਕੂਨ ਜਿਹਾ ਮਿਲਦਾ ਤੇ ਇੱਕ ਉਹ ਸਾਹਮਣੇ ਤੇ ਇੱਕ ਮਿੰਟ ਪਿੱਛੇ ਕੋਈ ਆ ਆਹ ਦੇਖੋ ਕਿੰਨਾ ਹਾਰਡ ਵਰਕ ਕਰਨਾ ਪੈਂਦਾ ਇੱਥੇ ਰਹਿਣ ਵਾਸਤੇ ਅੱਜ ਤੋਂ 4-5 ਦਿਨ ਆ ਕੇ ਫੋਟੋਆਂ ਕਲਿੱਕ ਕਰਾ ਕੇ ਚਲੇ ਜਾਂਦੇ ਹਾਂ ਬਟ ਇਹਨਾਂ ਦੀ ਡੇਲੀ ਰੂਟੀਨ ਦੇਖ ਲਓ ਇਹਨਾਂ ਦੀ ਡੇਲੀ ਰੂਟੀਨ ਦੇਖ ਕੇ ਨਾ ਆਪਣੀ ਲਾਈਫ ਕਾਫੀ ਈਜ਼ੀ ਲੱਗਣ ਲੱਗ ਜਾਂਦੀ ਹੈ ਬੇਸਿਕ ਨੀਡਸ ਵੀ ਪੂਰੀ ਕਰਨ ਲਈ ਦੇਖੋ ਕਿੰਨੀ ਮਿਹਨਤ ਕਰਨੀ ਪੈਂਦੀ ਇਹਨਾਂ ਨੂੰ ਦਿਖਾਉਣਾ ਤੁਹਾਨੂੰ ਇੱਕ ਵਾਰੀ ਫਿਰ ਕਿਵੇਂ ਉਹ ਸਮਾਨ ਲੈ ਕੇ ਆ ਰਿਹਾ ਆਹ ਡਸਟਬਿਨ ਇਹਨਾਂ ਨੇ ਸਾਰੇ ਇੱਦਾਂ ਹੀ ਬਣਾਏ ਹੋਏ ਆ ਸੀਮੈਂਟ ਦੇ ਆਹ ਲੱਕੜਾਂ ਕੱਟ ਕੇ ਘਰ ਵਗੈਰਾ ਬਣਾ ਰਿਹਾ What's your name? Remy sir. ਜੋ ਵੀ ਤੁਹਾਨੂੰ ਸਮਝ ਆ ਗਿਆ ਸਮਝ ਲਿਓ ਗਾਈਡ ਆ ਕਿਤਨੀ ਪੌੜੀਆਂ ਸੀ ਯਹਾਂ ਪੇ 3500 20 minutes ਰਹਿ ਗਿਆ how much stairs 1000 left yeah left total for double decker yeah from here 1000 more 1000 more from top to 3500 ਹਾਂ ਤੇ 35 ਸੋਚੋ 1000 ਪੌੜੀਆਂ ਰਹਿ ਗਿਆ ਤੋ ਆਪ ਕਿਤਨੇ ਰਾਉਂਡ ਲਗਾ ਲੈਤੇ ਹੋ ਪਰ ਡੇ one trip only one trip yeah no per day how many trips you have like 2 3 4 1 only how many per day only one only one are you lying bro yeah no you lying here bro ek trip landa 700 dihari pe gala pauwa landa so janda nahi only one trip only one trip te charge karde 700 rupees aa jo ve jinne vi aana jide ko hega dam 3500 paudiyan upar niche aanda te idhar pe riyan gala chalo hun ਸਟੇਅਰਸ ਤਾਂ ਖਤਮ ਹੋ ਗਿਆ ਪੱਥਰ ਆ ਗਏ ਦੁਬਾਰਾ ਅੱਗੇ ਹੈਗੀਆਂ ਸਟੇਅਰਸ ਅੱਗੇ ਹੈਗੀਆਂ ਸਟੇਅਰਸ ਸੋਰੀ ਫੋਰ ਰੋਂਗ ਇਨਫੋਰਮੇਸ਼ਨ ਆ ਦੇਖੋ ਇਹਨਾਂ ਦਾ ਡੇਲੀ ਜਾਣਾ ਵਾ ਓਹੋ ਫਿਰ ਉਹ ਜਾ ਰਹੀਆਂ ਸਟੇਅਰਸ ਉੱਪਰ ਹਾਂ ਹੁਣ ਇੱਥੇ ਆ ਗਏ ਬੱਸ ਹੋ ਗਈ ਜ਼ਿਆਦਾ ਹੀ ਅਪਰ 'ਤੇ ਆ ਗਈਆਂ ਸਟੇਅਰਸ ਆ ਦੇਖੋ ਪਹਿਲਾਂ ਨੀਚੇ ਨੂੰ ਸੀਗੇ ਸਟੇਅਰਸ ਈਜ਼ੀਲੀ ਕਵਰ ਹੋ ਰਹੀਆਂ ਸੀਗੇ ਹੁਣ ਆ ਦੇਖੋ ਉੱਪਰ ਨੂੰ ਜਾ ਰਹੀਆਂ ਤਾਂ ਬੱਸ ਹੋ ਗਈ ਆ ਦੇਖੋ ਉੱਥੇ ਹੀ ਰਹਿ ਗਿਆ ਆ ਜਾ ਹੁਣੇ ਖੁਸ਼ ਹੋਏ ਸੀਗੇ ਕਿ ਅਪਰ ਸਟੇਅਰਸ ਖਤਮ ਹੋ ਗਈਆਂ ਲੇਕਿਨ ਫਿਰ ਆ ਗਈਆਂ ਪਹਿਲਾਂ ਹੀ ਸਾਹ ਇੰਨਾ ਚੜ੍ਹ ਗਿਆ ਹੁਣ ਹਾਲੇ ਹੋਰ ਹਾਲੇ ਜਾਣਾ ਤਾਂ ਹੈ ਹੀ ਆ ਚੱਲਦੇ ਹੁਣ ਬਟ ਠੀਕ ਆ ਹੁਣ ਜਿਹੜੇ ਆ ਰਹੇ ਨਾ ਵਿੱਚੋਂ ਸਟੇਟ ਰਸਤਾ ਆ ਰਿਹਾ ਅਤੇ ਫਿਰ ਸਟੇਅਰਸ ਆ ਰਹੀਆਂ ਅਤੇ ਇਸ ਲੋਕੇਸ਼ਨ 'ਤੇ ਸਾਡੇ ਗਾਈਡ ਨੇ ਦੱਸਿਆ ਕਿ ਨੈਚੁਰਲ ਕਾਲ ਨਹੀਂ ਕਰ ਸਕਦੇ ਸਮਝ ਰਹੇ ਨਾ ਮਤਲਬ ਬਾਥਰੂਮ ਵਗੈਰਾ ਨਹੀਂ ਕਰ ਸਕਦੇ ਕੁਛ ਹੋਏਗਾ ਤਾਂ ਇਸ ਲਈ ਧਿਆਨ ਰੱਖਿਓ ਪਹੁੰਚਣ ਵਾਲੇ ਹਾਂ ਤੁਹਾਨੂੰ ਦਿਖਾ ਦਿੰਦਾ ਸਾਹਮਣੇ ਇੱਕ ਮਿੰਟ ਪ੍ਰੋਪਰ ਚੰਗੀ ਤਰ੍ਹਾਂ ਕੋਈ ਤਾਂ ਲੋਕੇਸ਼ਨ ਆਈ ਆ ਦੇਖਦੇ ਹਾਂ ਕੀ ਆਇਆ ਕਾਹ ਲੋਕੇਸ਼ਨ ਆਈ ਆ ਆਹ ਬ੍ਰਿਜ ਆ ਦੇਖੋ ਰਸਤਾ ਜ਼ਬਰਦਸਤ ਆਹ ਬ੍ਰਿਜ ਆ ਦੇਖੋ ਡੇਂਜਰਸ ਝੂਲਦਾ ਜਾ ਰਿਹਾ ਅਤੇ ਤੁਹਾਨੂੰ ਸਾਹਮਣੇ ਤਾਂ ਨਜ਼ਾਰਾ ਦਿਖਾਉਂਦਾ ਕਿਆ ਬਾਤ ਆ ਦੇਖੋ ਸਾਹਮਣੇ ਦੇਖੋ ਕਾਫੀ ਇੰਬੈਲੈਂਸ ਹੋ ਰਿਹਾ ਵਾ ਇੱਕ ਵਾਰੀ ਕਰੋਸ ਕਰ ਲੈਂਦੇ ਫਿਰ ਤੁਹਾਨੂੰ ਮਿਲਦੇ ਆ ਲਓ ਜੀ ਦੇਖੋ ਨਜ਼ਾਰੇ ਸਾਹਮਣੇ ਵੀ ਦੋ ਸਾਈਡਾਂ 'ਤੇ ਵੀ ਆਹ ਦੇਖੋ ਛੇੜਕਾਨੀਆਂ ਕਰਦੀਆਂ ਜਾ ਰਹੀਆਂ ਆਹ ਦੇਖੋ ਜੰਪ ਕਰਕੇ ਆਹ ਦੇਖੋ ਮੇਰੇ ਪਿੱਛੇ ਜਿਹੜੀ ਲੋਕੇਸ਼ਨ 'ਤੇ ਮੈਂ ਪਹੁੰਚਿਆ ਇਸ ਟਾਈਮ ਦੇਖੋ ਬ੍ਰਿਜ ਆ ਕਾਫੀ ਡੇਂਜਰਸ ਆ ਕਿਆ ਦੇਖੋ ਜੀ ਮਜ਼ੇਦਾਰ ਐਡਵੈਂਚਰ ਕਰਨ ਦਾ ਵੈਸੇ ਸ਼ੌਂਕ ਹੈਗਾ ਚਲੋ ਚੱਲਦੇ ਹਨ ਇੱਕ ਵਾਰ ਦਿਖਾ ਦੇਣਾ ਤੁਹਾਨੂੰ ਫਿਰ ਦੁਬਾਰਾ ਤੋਂ ਆਹ ਦੇਖੋ ਕਿਆ ਬਾਤ ਆ
ਪਹਿਲਾਂ ਤਾਂ ਈਜ਼ੀ ਲੱਗ ਰਿਹਾ ਸੀਗਾ ਹੁਣ ਫਿਰ ਸਟੇਅਰਸ ਆ ਗਈ ਤੇ ਉਹ ਦੇਖੋ ਬਿਲਕੁਲ ਅਪਸ ਚਲੋ ਹੌਲੀ ਹੌਲੀ ਚੱਲਦੇ ਹਾਂ ਚਾਹ ਸ਼ੋਪ ਕਲੋਜ਼ ਹੋ ਰਹੀ ਆ ਪਾਣੀ ਕੀ ਬੋਟਲ ਹੈ ਵਾਟਰ ਬੋਟਲ ਚਲੋ ਇੱਕ ਵਾਟਰ ਬੋਟਲ ਲੈਣੇ ਤੇ ਫਿਰ ਚੱਲਦੇ ਹਾਂ ਅੱਗੇ ਇੱਕ ਨੈਚੁਰਲ ਰਸਤਾ ਦੇਖੋ ਪੇੜਾਂ ਨਾਲ ਆ ਰਸਤਾ ਆ ਗਿਆ ਚਲੋ ਮੈਂ ਹੀ ਲੇਟ ਹਾਂ ਚੱਲਦੇ ਹਾਂ ਜਲਦੀ ਦੇਖੋ ਜਿੰਨੀ ਵੀ ਲੋਕੇਸ਼ਨਸ ਹੈ ਨਾ ਸਾਰਿਆਂ ਦੀ ਟਿਕਟ ਹੈ ਕੋਈ ਵੀ ਲੋਕੇਸ਼ਨ ਫ੍ਰੀ 'ਚ ਨਹੀਂ ਦੇਖ ਹੋਣੀ ਆ ਦੇਖੋ ਬਸ ਪਹੁੰਚ ਗਏ ਡਬਲ ਡੇਕਰ ਬ੍ਰਿਜ ਪਰ ਠੀਕ ਹੈ ਨਾਲ ਹੀ ਇਨਕਮ ਆਫ ਸੋਰਸ ਵੀ ਟੂਰਿਸਟ ਹੀ ਆ ਕੋਈ ਗੱਲ ਨਹੀਂ ਆਹ ਵੀ ਸ਼ੋਪ ਬਣੀ ਹੋਈ ਲਾਸਟ ਬਸ ਪਹੁੰਚ ਗਏ ਡਬਲ ਡੇਕਰ ਬ੍ਰਿਜ ਆ ਦੇਖੋ ਦਿਖਾਉਣਾ ਤੁਹਾਨੂੰ ਪ੍ਰੋਪਰ ਤਾਂ ਇੱਕ ਸਵੀਮਿੰਗ ਪੂਲ ਆ ਇੱਕ ਆ ਦੇਖੋ ਅਤੇ ਵਿੱਚ ਫਿਸ਼ ਵੀ ਆ ਦੇਖਦਾ ਤੁਹਾਨੂੰ ਇੱਕ ਵਾਰੀ ਜੂਮ ਕਰਕੇ ਦੇਖਦੇ ਹਾਂ ਜੇ ਕਲੀਅਰ ਨਜ਼ਰ ਆਉਂਦਾ ਪਤਾ ਨਹੀਂ ਨਜ਼ਰ ਆ ਰਿਹਾ ਕਿ ਨਹੀਂ ਆ ਦੇਖੋ ਤਾਂ ਡਬਲ ਟੇਕਰ ਬ੍ਰਿਜ ਬਿਲਕੁਲ ਉਹਦੇ ਸਾਹਮਣੇ ਤਾਂ ਇਹਦੇ ਲਈ ਅਸੀਂ ਇੰਨੀ ਮਿਹਨਤ ਕੀਤੀ ਆਹ ਲੋਕੇਸ਼ਨ ਦੇਖਣ ਲਈ ਆਹ ਵਿਊ ਦੇਖਣ ਲਈ ਡਬਲ ਟੇਕਰ ਬ੍ਰਿਜ ਤਾਂ ਦੇਖੋ ਨੈਚੁਰਲੀ ਬਣਾਇਆ ਹੋਇਆ ਵਾ ਹੈਂਡਮੇਡ ਨਹੀਂ ਆ ਡਬਲ ਟੇਕਰ ਬ੍ਰਿਜ ਸੋਰੀ ਡਬਲ ਟੇਕਰ ਬ੍ਰਿਜ ਇੱਕ ਬ੍ਰਿਜ ਤੋਂ ਜਾ ਰਹੇ ਹਾਂ ਅਤੇ ਇੱਕ ਬ੍ਰਿਜ ਆ ਨੀਚੇ ਹੈਗਾ ਆਹ ਵਧਾ ਇੱਥੇ ਵੀ ਜਾ ਕੇ ਦਿਖਾਉਣਾ ਤੁਹਾਨੂੰ ਅਤੇ ਇੱਥੋਂ ਸਾਹਮਣੇ ਦਾ ਵਿਊ ਇੱਕ ਆ ਰਿਹਾ ਅਤੇ ਇੱਕ ਦੂਸਰੀ ਸਾਈਡ ਆਹ ਵਿਊ ਆ ਰੀਵਰ ਵਿਊ ਕਹਿ ਲਓ ਜਾਂ ਸਵੀਮਿੰਗ ਪੂਲ ਕਹਿ ਲਓ ਛੋਟਾ ਆਹ ਵਧਾ ਆ ਰਿਹਾ ਚਲੋ ਤੁਹਾਨੂੰ ਇੱਕ ਸੈਕਿੰਡ ਬ੍ਰਿਜ ਵੀ ਦਿਖਾ ਦਿੰਦੇ ਹਾਂ ਜਿਹਦੇ ਕਰਕੇ ਨਾਮ ਪਿਆ ਡਬਲ ਡੈਕਰ ਬ੍ਰਿਜ ਆਹ ਬਣਿਆ ਹੋਇਆ ਹਾਂ ਦੇਖੋ ਡਬਲ ਡੈਕਰ ਬ੍ਰਿਜ ਵੀ ਕਵਰ ਹੋ ਗਿਆ ਅੱਜ ਅਤੇ ਪਿਕਸ ਵਗੈਰਾ ਕਲਿੱਕ ਕਰ ਲਈਆਂ ਕਾਫੀ ਸਾਰੀ ਬਹੁਤ ਸਾਰੀ ਅਤੇ ਤੁਹਾਨੂੰ ਸਟਾਰਟਿੰਗ ਪੁਆਇੰਟ ਦਿਖਾਉਣਾ ਸੀ ਕਿੱਥੋਂ ਸਟਾਰਟ ਕੀਤਾ ਸੀਗਾ ਉਹ ਮਾਊਂਟੇਨ ਨਜ਼ਰ ਆ ਰਿਹਾ ਨਾ ਵੀਡੀਓ 'ਚ ਕਲੀਅਰ ਨਹੀਂ ਆ ਰਿਹਾ ਪਰ ਉੱਥੇ ਇੱਕ ਹਲਕੀ ਸੀ ਲਾਈਟ ਨਜ਼ਰ ਆ ਰਹੀ ਆ ਉਹ ਦੇਖੋ ਉੱਥੋਂ ਸਟਾਰਟ ਕੀਤਾ ਸੀਗਾ ਹੁਣ ਉੱਥੇ ਜਾਣਾ ਵਾਪਿਸ ਦੇਖਦੇ ਹਾਂ ਕਿੰਨਾ ਟਾਈਮ ਲੱਗਦਾ ਚਲੋ ਇੱਧਰ ਦੇਖੋ ਬੇਸਿਕ ਨੀਡ ਪੂਰੀ ਕਰਨ ਲਈ ਵੀ ਕਿੰਨਾ ਸਟਰਗਲ ਕਰਨਾ ਪੈਂਦਾ ਚਲੋ ਚੱਲਦੇ ਹਾਂ ਸਲੋਲੀ ਸਲੋਲੀ ਪਹੁੰਚਦੇ ਆਪਣੇ ਵਾਪਸ ਟੈਕਸੀ ਕੋਲ ਅਤੇ ਕੋਈ ਰੂਮ ਵਗੈਰਾ ਦੇਖਦੇ ਹਾਂ ਜਾਂ ਹੋਮ ਸਟੇਅ ਦੇਖਦੇ ਹਾਂ ਅਤੇ ਹੋਰ ਜਾ ਕੇ ਰੈਸਟ ਕਰਦੇ ਹਾਂ ਐਨਰਜੀ ਬਿਲਕੁਲ ਡਾਊਨ ਹੋ ਗਈ ਆ ਵਾਪਸ ਜਾ ਰਿਹਾ ਇਸ ਲਈ ਵਲੋਗ ਵਗੈਰਾ ਵੀ ਬਹੁਤ ਘੱਟ ਬਣਾ ਰਿਹਾ ਕਿਉਂਕਿ ਤੁਰੇ ਬਹੁਤ ਮੁਸ਼ਕਿਲ ਨਾਲ ਜਾ ਰਿਹਾ ਬਟ ਠੀਕ ਹੈ ਪਹੁੰਚ ਜਾਵਾਂਗੇ ਕਿਉਂਕਿ ਅਗਲੀ ਲੋਕੇਸ਼ਨ ਵੀ ਕਵਰ ਕਰਨੀ ਆ ਦੇਖਦੇ ਹਾਂ ਹੁਣ ਸਟੇਅ ਕਰਦੇ ਹਾਂ ਲੋਕੇਸ਼ਨ ਕਵਰ ਕਰਦੇ ਹਾਂ ਟਾਈਮ ਹਾਲੇ ਸਿਰਫ 5:30 ਅਤੇ ਪੂਰਾ ਹਨੇਰਾ ਹੋ ਗਿਆ ਦੇਖੋ ਕੁਛ ਨਜ਼ਰ ਨਹੀਂ ਆ ਰਿਹਾ ਅਤੇ ਹੁਣ ਹੌਲੀ ਹੌਲੀ ਜਾ ਰਿਹਾ ਦੇਖੋ ਜਿੱਦਾਂ ਤੁਹਾਨੂੰ ਕਿਹਾ ਸੀਗਾ ਉਤਰਨਾ ਤਾਂ ਈਜ਼ੀ ਆ ਪਰ ਚੜ੍ਹਨਾ ਬਹੁਤ ਮੁਸ਼ਕਿਲ ਆ ਚਲੋ ਚੱਲਦੇ ਹਾਂ ਹਾਂ ਦੇਖੋ ਬਹੁਤ ਬੁਰੀ ਤਰ੍ਹਾਂ ਹਾਲਤ ਹੋ ਗਈ ਰੈਸਟ ਕਰ ਰਹੇ ਹਾਂ ਅਤੇ ਚੱਲਦੇ ਹਾਂ 2000 ਪੌੜੀਆਂ ਰਹਿ ਗਈਆਂ ਹੋਰ ਲਓ ਮਿੱਤਰੋ 3500 ਪੌੜੀ ਸੀਗੀ ਥੱਲੇ ਜਾਣ ਨੂੰ ਅਸੀਂ 4 ਵਜੇ ਨਹੀਂ 4:45 ਸ਼ੁਰੂ ਕੀਤਾ ਸੀਗਾ ਅਤੇ ਨੀਚੇ ਅਸੀਂ ਜਾਏ ਹਾਂ ਹੁਣ ਸਿੰਗਲ ਡੈਕਰ ਬ੍ਰਿਜ ਵੀ ਕਵਰ ਕਰ ਲਿਆ ਸਾਡਾ ਗੋਲ ਆ ਕਿ 7 ਵਜੇ ਤੱਕ ਉੱਤੇ ਪਹੁੰਚ ਜਾਈਏ 1300 ਪੌੜੀ ਰਹਿ ਗਈ ਆ ਸਾਡੇ ਨਾਲ ਇੱਕ ਬਜ਼ੁਰਗ ਬੰਦਾ ਉਹਨੂੰ ਥੋੜ੍ਹਾ ਟਾਈਮ ਲੱਗ ਰਿਹਾ ਬਾਕੀ ਅਸੀਂ ਚੜ੍ਹਦੀ ਗੱਲ ਅੱਜ 700 ਪੌੜੀਆਂ ਰਹਿ ਗਈਆਂ ਬਾਕੀ ਬਹੁਤ ਡਿਫੀਕਲਟ ਹੈ ਬਟ ਪਹੁੰਚ ਜਾਵਾਂਗੇ ਕਿਉਂਕਿ ਅਸੀਂ ਰੈਸਟ ਵੀ ਨਹੀਂ ਕਰ ਰਹੇ ਨਾ ਕਿਉਂਕਿ ਅੱਗੇ ਨਿਕਲਣਾ ਹੈਗਾ ਨੈਕਸਟ ਲੋਕੇਸ਼ਨ ਲਈ ਇਸ ਲਈ ਚਲੋ ਚੱਲਦੇ ਜਾ ਰਹੇ ਹਾਂ ਡਬਲ ਡੈਕਰ ਬ੍ਰਿਜ ਕਵਰ ਹੋ ਗਿਆ ਜਿਹਨੂੰ ਕਹਿੰਦੇ ਸਾਰਾ ਦਿਨ ਲੱਗਦਾ ਵਾ 3 ਘੰਟੇ 'ਚ ਕਵਰ ਹੋ ਗਿਆ ਟੋਟਲ 3 ਘੰਟੇ 3:30 ਵਜੇ ਸਟਾਰਟ ਕੀਤਾ ਸੀਗਾ ਅਤੇ 6:30 ਵਜੇ ਉੱਪਰ ਆ ਗਿਆ ਅਤੇ ਵੈਸੇ ਅਸੀਂ ਗਾਈਡ ਕੀਤਾ ਸੀਗਾ 700 ਪੇ ਕੀਤਾ ਸੀ ਉਹਨੂੰ ਬਟ ਉਹਦੀ ਨੀਡ ਹੈ ਨਹੀਂ ਰਸਤਾ ਮਤਲਬ ਸਿੱਧਾ ਹੀ ਆ ਕੋਈ ਉਹ ਨਹੀਂ ਹੈਗਾ ਕਿ ਤੁਸੀਂ ਗੁੰਮ ਜਾਓਗੇ ਕੁਛ ਵੀ ਤਾਂ ਗਾਈਡ ਕਰਨ ਦੀ ਜ਼ਰੂਰਤ ਨਹੀਂ ਹੈਗੀ ਅਤੇ ਆਹ ਹੋਮ ਸਟੇਅ ਦੇਖ ਲਓ
डबल डेकर ब्रिज करने तो बाद चीरा पूंजी ची होम स्टे ले लिया। तो रूम बहुत वधिया, प्रॉपर्टी बहुत वधिया वा। 1600 रुपए च रूम मिलया वा। तुहानू एक बारी रूम भी दिखा देना वा। तो सवेरे भी एक बार तुहानू ना प्रॉपर्टी का टूर दे दूंगा, काफ़ी वधिया। आ रूम है, वॉशिंग वगैरह भी बढ़िया बनया है। एक कोस्टर 1600 रुपए। ताश लैन जा रहे हैं क्योंकि हले टाइम सिर्फ 8 बजे तो सारा कुछ मोस्टली क्लोज ही हो चुका है। चलो ताश खेडांगे तो डिनर करांगे, उस तो बाद रेस्ट करांगे, शॉप दिखाना तुम्हें। हाँ शॉप है, आइसक्रीम लेनी। हाँ बढ़िया, जो मर्जी ला। टॉयज वगैरह भी रखे हुए हैं। ऐसी लोकेशन भी बहुत बढ़िया। ताश ले ली भैया। विलेज नेम क्या? विलेज नेम साइस ओपन। रिपीट करना, साइस ओपन। साइस ओपन, साइस ओपन। चिरापुंजी च रुके हुए हैं, बहुत वधिया लोकेशन है, शांति पीसफुल। थैंक यू भैया। सनराइज पॉइंट है, जो देखते हैं मॉर्निंग कवर होंगे था क्योंकि दिन 5 बजे चढ़ जाता है इतने, तो रात बहुत जल्दी हो जाती है। हाले 8 बजे तो सारा कुछ देखो क्लोज भी हो रहा वा, तो बिल्कुल अंधेरा हो चुका, बिल्कुल शांति है। घूमो फिरो, रिलैक्स करो, स्ट्रेस दूर करो। देखो हूँ जिते असं स्टे कर रहे हैं तुम्हें वो प्रॉपर्टी दिखाना, बहुत ही प्यारी लोकेशन तो हैगी, काफ़ी वड्डी प्रॉपर्टी है। बहुत ही प्यारा घर बनाया, बहुत सोहना होम स्टे है। सलीना होम स्टे, वो पिछे तक है। और अब होम स्टे का फ्रंट। चलो हूँ डिनर करते हैं। डिनर आ गया, दाल आलू लगातार, चपाती भी आ रही है। डिनर इज रेडी, खाने हैं। तो चपाती इतने कोई बनाता नहीं है, राइस ही मिलते हैं। तो चपाती इन्होंने बाहरों ऑर्डर करके स्पेशल अरेंज करके दी है। चलो हम डिनर करते हैं, तो उस तो बाद सोने रेस्ट करते हैं, मिर्च खाने हैं। इस वीडियो में करते हैं इतनी स्टॉप, तो कल सवेरे नवी लोकेशन पर जाना, उत्थे तुहानू व्यू पॉइंट दिखावा। वीडियो वधिया लगी, लोकेशन वधिया लगी तो लाइक कर देना, शेयर कर देना, तो चैनल में सबसक्राइब कर देना। थैंक यू सो मच गाइज।